اعوذ باللہ من الشیطان الرجیم بسم اللہ الرحمن الرحیم تمام ذی الوقار اباب راجہ حسرت عباس دی طرف محبتہ بھرا سلام قبول کرے بندہ ناچیز پروگرام فخر دان دے نال تواڈی خدمت وچ حاضر ہویا ہاں سماعت فرمایا سنایا توجہ دے نال جناب دی بڑی مہربانی ہو سی اج اسی فخر دان دے شہر تلگانگ وچ موجود ہاں تلگانگ ایک بہت بڑا ثقافتی مرکز ہے اج اسی اس ثقافت دی گل کرساں جس تو بغیر دان دیاں ساریاں ثقافتاں ادھوریاں چاہے وہ کھیل دا میدان ہوئے چاہے جاناں دا جلسہ ہوئے چاہے گندم دی کٹائی ہوئے چاہے شادی بیاہ ہوئے چاہے دھن دی اور پنجاب دی کوئی بھی ثقافت ہوئے وہ ادھوری ہے جی ہاں وہ ہے ڈھول ہاں جی جناب ناظرین تساں بھی تے کدی نہ کدی ڈھول دے مزے لے ہو سن اج اسی تہاڈی ملاقات کرانے ہاں ایک ایسی نامور شخصیت نال جڑی اپنی فن دی دنیا دے بے تاج بادشاہ او کسی طرف دے محتاج نہیں ہر نوجوان اور بڈھے دے دل تے راج کرن والے جی وہ ہیں زیبی بھائی جی زیبی ڈھول والا آف تلگنگ السلام علیکم زیبی بھائی وعلیکم السلام جی سارے براواں بہت سارا پیار میری طرف ہو بہت سارے پریم ہیں سارے نے تے بڑے بڑے پیار ہیں تے بالکل سڈنا پیار کر رہے ہیں جتنے لوگ ہیں اسی بھی انہوں نے بہت پیار کرے نے تے انہیں بڑی چنگی گل آکھی ٹھیک ہے جی اسی بس انٹرٹینمنٹ کرے نے پیا لوکاں تے لوگ اساں نے نال ہیں اسی لوکاں نے نال ہاں زیبی بھائی تھوڑے ایک تو بہت مشہور ہاں تساں اسی خبر 84 چینل نال تھوڑے کو پیش ہویا تساں اپنے قیمتی ٹائم جو ساڈے واسطے تھوڑے ٹائم کڈیا اسی تھوڑے بہت ہے دل شکر گزار ہاں زیبی بھائی تساں اے جڑا چھوٹی جی عمر وچ اپنا جڑا ایک نام کا مین ہے اپنی نامور شخصیت وچ تے اس وچ دس اس ناظرین ہے بھائی کتنا ٹائم ہو گا سنو اس فن نال اصل وچ بھائی جان اساں میں بڑے چھوٹے جے ٹائم وچ ای کام شروع کر دتا بڑی چھوٹی جی عمر وچ تے میرا سسٹم یہ ہے بھائی ماں بڑا شوق ہے اس کمے نا میں بڑا ایک دلی طلب ہونی اس کمے تے نکیا انہوں بھی بس ہوں پتہ بھائی نکیا انہوں بھی بڑی شوق ہی پڑھائی لکھائی بھی ذرا اس بھی ذہن ذرا گھٹی ہے اس کمے زیادہ ہے وہ یار ڈھول وجا ہونا تے وہ جتھے بوئی ہے جتھے جتھے بیٹھے ہیں جتھے جتھے کچھ کیتا اتھے ہی نال اپنے ذہن نال وجانے اگوں اللہ پاک کرم کیتا عوام سڈی ٹھیک ہے دنیا سے لائک کرے نہیں پی اللہ پاک نہ کرم سڈ تے ہوں اِسی وہ گل دنیا واسطے برانڈ بنے پے ڈول پہ وجہ نے دل نہ کام کرنے پے تو دنیا بھی اساں اچھا نہیں اس دنیا نہیں وجہ تو ہی اِسی زیبی ہونی پی ماشاء اللہ زیبی بھائی زیبی بھائی کتنا ٹائم ہو گیا سنو اس فیلڈ نال یا اس فن نال منسلک ہو تسی میں سر جی ہوں ٹائم تو بہت سارا ہو گیا لیکن جڑا اپنا اصل ٹائم مثلا ہوں جڑا جوبن والا ٹائم ہے وہ 4 سال 5 سال ہو گیا صحیح ماشاء اللہ مثلا جڑی دنیا انٹرٹینمنٹ ہوئی ٹھیک ہے جی تے دنیا پتہ لگا بھائی یار زیبی ڈولے والا بھی کوئی ہوئے ماشاء اللہ جی زیبی بھائی بھائی اس تھوڑے استاد محترم کون ہے اس فن دی دنیا چ استاد محترم جی نانا بون تے اللہ پاک انہاں جنت نصیب کرے بڑے اچھا انہاں نے ایک نام ہے مقام ہے تاں سو پتہ دور نہیں ہونا ہے یہ نیٹ دی دنیا تاں نہیں تاں دور ہے سادہ مرادا ٹھیک ہے جی تے بس انج گراں گوئی سسٹم ہے تے انہاں نے گٹھی بھی ہوئے ماں تے بس انہاں نے دعاواں نہ آئی اللہ پاک اساں رنگ لے زیبی بھائی تسی صرف دانے مطلب پنجاب وچ ہی اپنا شوق کیتا نے یا پنجاب تو ہٹ کے بھی تساں اپنا پاکستان دے مختلف شہراں وچ بھی بھائی جان اپنا پاکستان جڑا اس نے سارا اساں جتنے جتنے علاقے نے کراچی تک لاہور جتنے مسئلے سمجھ رہے ہو ہر علاقے چ گئے ہیں ہر علاقے چڑی پبلک سٹی عوام سا چاہن والی جتنے جتنے گئے اتنے جتنے اسی اپنا سکہ گاڑ کے آئے ہیں میں پچھے دن ایک دو پروگرام ویکھے بھی ہیں اور کیتے بھی ہیں پروگرام پارٹیسپیٹ بھی کیتا جی تساں ایک میوزیکل پروگرام دی شکل لے کے آ رہے ہو اصل بھائی جان گل ہی نا بھائی سیڈا جڑا سسٹم ہے نا اسی گلو ہی دنیا سان پیار کرے نہیں بھائی چاہنی پہ بھائی ہر ایک ڈھول والا بندہ ڈھول بڑے قسم نے وجاونے والے بھی بڑے قسم نے ٹھیک ہے جی وہ کوئی بھی ڈھول والا نہ کوئی بھی ڈھول والا وہ اکثر تسی ویکھو شادی وجہ چڑھ تو ہٹ کے وہ خالی ڈھول وجہ سی یا شرنائی وجہ نہیں پیو سی اس نا وہ ڈھول وجہ نہ سی سیڈا جڑا ایک ٹرینڈ بن گیا ہوا سی ڈھولے نال گہنے بھی آؤں گہنے بھی آؤں وہ اگلے بندے نے وہ زیادہ دل تے لگنا اگلے بندے تے بھائی یار واقعہ ایک یار ڈھول وجہ نہ پیو تو یار اس نے گاون یار ڈھول نہ پورے چکوال جتھے تسی ویندے ہو
ਸ਼ੌਕੀਨ ਬੜੀ ਵਫਰ ਮਿਕਦਾਰ ਮੌਜੂਦ ਹੁੰਦੇ ਨੇ। ਗੱਲ ਬਸ ਜੀ ਪਿਆਰ ਹੈ ਸਾਰਿਆਂ ਨਾਲ, ਅਸੀਂ ਦਿਲ ਨਾਲ ਕੰਮ ਕਰੇ ਨੇ ਪਏ ਹਾਂ, ਇੱਥੋਂ ਦਿਲ ਕਰ ਰਹੇ ਹਾਂ ਕੰਮ, ਜਿਹੜਾ ਆਵਾਮ ਸਿੱਡੇ ਵਾਸਤੇ ਥੱਕੇ ਨਹੀਂ ਪਿਓ ਨਹੀਂ ਬੈਠੀ ਵੀ ਹੋਣੀ, ਤਾਂ ਕਿ ਉਹਨਾਂ ਕੋਈ ਸਿੱਡੇ ਉਹਨਾਂ ਨੇ ਦਿਲ 'ਚ ਹੀ ਨਾ ਵਜੇ ਬਈ ਯਾਰ ਇੱਕ ਬੰਦਾ ਆਇਆ ਉਸ ਕੰਮ ਅੱਛਾ ਨਹੀਂ ਕੀਤਾ, ਠੀਕ ਹੈ ਸੀ ਬਈ ਮਾਯੂਸ ਨਾ ਹੋਵਾਂ, ਸਿੱਡੇ ਆਕੀ ਆ ਬਣਨਾ ਨਾ ਬਈ ਇੰਟਰਟੇਨਮੈਂਟ ਫੁੱਲ ਹੋਵੇ, ਸਿੱਡ ਦੀ ਅੱਛਾ ਹੋਵੇ, ਬਿਹਤਰੀਨ ਹੋਵੇ। ਦੇਵੀ ਬਾਈ ਬਾਈ ਤੁਸੀਂ ਕੋ ਆਪਣੀ ਬੀਟਾਂ ਔਰ ਥਾਪ ਵਗੈਰਾ ਇਸੇ ਵੀ ਢੋਲ 'ਚ ਕੋਈ ਨਜ਼ਰੀ ਨੇ ਦੱਸੋ ਬਈ ਕੋਈ ਫਰਕ ਹੁੰਦਾ? ਬਹੁਤ ਸਾਰੇ ਲੋਕਾਂ ਮਤਲਬ ਨਾ ਭੈਣ ਵੀ ਇਤਨਾ ਨਹੀਂ ਨਾਲੇਜ ਢੋਲ ਦੇ ਬਾਰੇ 'ਚ, ਅਸੀਂ ਸੁਣਦੇ ਤਾਂ ਹਰ ਜਗ੍ਹਾ ਇੱਥੀਆਂ, ਕਿਉਂਕਿ ਪੰਜਾਬ ਸਾਡੀ ਸਕਾਫਤ ਹੈ, ਅਤੇ ਇਸ ਜਿਹੜਾ ਢੋਲ ਔਰ ਬੀਟ ਇਹ ਤੁਸੀਂ ਪਿਛਲੇ ਵੀ ਇੱਕ ਪ੍ਰੋਗਰਾਮ ਹੈ ਥੋੜ੍ਹਾ ਵੇਖ ਕੇ ਤੁਸੀਂ ਕਿ ਮੈਂ ਇੱਕ ਨਵੀਂ ਬੀਟ ਤਿਆਰ ਕੀਤੀ ਹੈ ਉਹ ਸ਼ਾਇਦ ਕਹੀਂ ਦੀ ਨਜ਼ਰ ਕਰਸਾਂ, ਅਤੇ ਇਸ ਚੂਕੇ ਤੁਹਾਡਾ ਆਪਣਾ ਤੁਸੀਂ ਤਿਆਰ ਕਰਦੇ ਹੋ ਜਾਂ ਉਸ 'ਚ ਕੀ ਆ ਉਸਦਾ ਨਾਜ਼ਰੀਨ ਸਾਰਾ ਦੱਸੋ ਇੱਧਰ? ਇਹ ਸਰ ਜੀ ਜੋ ਨਾ ਵੀ ਦਿਮਾਗ ਨਹੀਂ ਗੱਲ ਸਾਰੀ, ਬੰਦੇ ਦਾ ਦਿਮਾਗ ਹੋਵੇ ਅਤੇ ਸ਼ੌਂਕ ਵੀ ਆਵੇ ਦਿਮਾਗ ਵੀ ਆਵੇ, ਠੀਕ ਹੈ ਜੀ, ਅਤੇ ਵਕਤ ਅਸਾਂ ਜਿਉਂ ਜਿਉਂ ਦਿਮਾਗ ਅੱਗੇ ਚਾਹੀ ਸ਼ੌਂਕ ਤੋਂ ਮੁਰਾਦ ਬਈ ਜਿਸ ਟਾਈਮ ਬੰਦੇ ਸ਼ੌਂਕ ਹੋਵੇ ਤਾਂ ਉਸਨੇ ਦਿਮਾਗ ਵੀ ਚੱਲਣਾ, ਉਹ ਮੈਂ ਜਿਸ ਟਾਈਮ ਢੋਲ ਰਹਿਸਲ ਸ਼ੁਰੂ ਕਰੇ ਨਾ ਵੱਧ ਮੈਂ ਦਿਮਾਗ ਵੀ ਚੱਲਣ ਲੱਗ ਪਾਉਣਾ, ਵੱਧ ਮੈਂ ਦਿਲ ਕਰੇ ਨਾ ਵੀ ਯਾਰ ਮੈਂ ਅੱਛੀ ਅੱਛੀ ਬੀਟਾ ਵਜਾਵੀ, ਠੀਕ ਹੈ ਅੱਛੀ ਅੱਛੀ ਵੀਡੀਓ ਦੇਵੀ ਲੋਕਾਂ, ਉਹ ਮੈਂ ਇਸ 'ਤੇ ਉਹ ਬਿਹਤਰ ਹੋ ਜਾਣਾ, ਉਹ ਤਾਂ ਜਿਕੁਣ ਜਿਕੁਣ ਜ਼ਿਆਦਾ ਜਿਸ ਟਾਈਮ ਮੈਂ ਆਪਣੀ ਰਹਿਸਲ ਕਰੇ ਨਾ ਪਾਉਣਾ, ਰਹਿਸਲ ਕਰਨੇ ਕਰੇ ਨਾ ਦਿਮਾਗ 'ਚ ਇੱਕ ਬੀਟ ਆਵੇ ਨਹੀਂ, ਉਹ ਆਵਾਮ ਵਾਸਤੇ ਬਈ ਚਲੋ ਯਾਰ ਇਹ ਹੁਣ ਬੀਟ ਪੱਕੀ ਹੋ ਗਈ, ਹੁਣ ਅਸੀਂ ਆਪਣਾ ਜਿਸ ਟਾਈਮ ਸ਼ਾਦੀ 'ਤੇ ਵਜਣਾ ਇਹ ਬੀਟ ਆਵਾਮ ਸੁਣਾਉਣੀ। ਠੀਕ, ਮਾਸ਼ਾਅੱਲਾ ਜੀ ਬਾਈ, ਜਿਹੜੇ ਆਮ ਸਾਡੇ ਨਜ਼ਰੀਨ ਹੋ ਜਾਂ ਮਹਿਮਾਨ ਹੁੰਦੇ ਸਾਡੇ ਐਨੂੰ ਚਕਵਾਲ ਦੇ ਲੋਕ, ਉਹਨਾਂ ਤੁਸੀਂ ਈਜ਼ੀ ਵੈਲ ਅਵੇਲੇਬਲ ਹੋ ਜਾਂ ਸਪੈਸ਼ਲ ਤੁਹਾਡੇ ਕੋਲ ਉਹਨਾਂ ਦਾ ਕੀ ਤਰੀਕਾ ਕਾਰਨ ਨਜ਼ਰੀਨ ਇਹ ਵੀ ਦੱਸੋ ਬਾਈ, ਲੋਕਾਂ ਅਗਰ ਤੁਹਾਨੂੰ ਬੁਲਾਉਣਾ ਹੋਵੇ ਤਾਂ ਉਸਦਾ ਕੀ ਕੰਟਰੈਕਟ ਨੰਬਰ ਜਾਂ ਸੈਕਟਰੀ ਜਾਂ ਤੁਹਾਡੇ ਕੋਲ ਕੀ ਬਾਈ ਜਾਨ ਨੰਬਰ ਚੈਨਲ 'ਤੇ ਮੈਂ ਦਿੱਤੇ ਮੈਂ, ਠੀਕ ਹੈ ਜੀ, ਅਤੇ ਬੁਕਿੰਗ ਹੀ ਹੋਣਾ ਬਾਈ ਸੋ ਪਤਾ ਬੁਕਿੰਗ ਬੰਦਾ ਰੱਖਾ ਵਾ ਬੁਕਿੰਗ ਕਰੇ ਨਾ, ਨੰਬਰ 2 ਹੀ ਦਿੱਤੇ ਮੈਂ, ਵਟਸਐਪ ਵਾਲਾ ਵੀ ਆਵੇ ਉਹ ਸ਼ੂ ਬਣ ਮੈਂ ਨਾ ਵੀ ਸੋ ਪਤਾ ਹਰ ਬੰਦੇ ਵਾਸਤੇ ਸਿੱਧੇ ਦਾ ਅਵੇਲੇਬਲ ਆ, ਜਿਹੜਾ ਪਹਿਲੇ ਬੁਕਿੰਗ ਕਰਿਆ ਸੀ ਅਸਾਂ ਉਸ ਕੋ ਵਹਿਣਾ, ਜਿਹੜਾ ਹੁਣ ਮਸਲਾ ਸਮਝਣੇ ਬਾਅਦ 'ਚ ਆ ਗਿਆ ਯਕਦਮ ਆ ਗਿਆ ਬਸ ਸਿੱਧਾ ਫੰਕਸ਼ਨ ਕਰਨਾ ਹੀ ਕਰਨਾ, ਉਹ ਸਿੱਧੇ ਵਾਸਤੇ ਪ੍ਰੋਬਲਮ ਜੀ ਬਾਈ, ਦੋ ਪ੍ਰੋਗਰਾਮ ਤੁਹਾਡੇ ਕੋਲ ਆ ਬੰਦੇ ਬਾਈ, ਅਤੇ ਤੁਸੀਂ ਕਹਿੰਦ ਦੋ ਪ੍ਰੋਗਰਾਮ ਐਡਜਸਟ ਕਰੋ, ਕੋਈ ਪਾਰਟੀਆਂ ਕਹਿੰਦੀਆਂ ਜੀ ਸਨ ਜੀ ਬਾਈ ਤਾਂ ਆਪ ਚਾਹੀਦੇ ਨੇ, ਤਾਂ ਤੁਹਾਡੀ ਮਾਸ਼ਾਅੱਲਾ ਮੰਗ ਵੀ ਇਤਨੀ ਹੈ ਬਾਈ ਜ਼ੇਬੀ ਬਾਈ ਆਪ ਹੀ ਆਉਣ ਬਾਈ ਜਾਨ, ਅਗਰ ਦੋ ਫੰਕਸ਼ਨ ਐਟ ਅ ਟਾਈਮ ਆ ਬੰਦੇ ਤਾਂ ਤੁਸੀਂ ਕੀ ਕੋਲ ਐਡਜਸਟ ਕਰਦੇ ਹੋ? ਅਕਸਰ ਇੰਝ ਹੋਵੇ ਨਾ ਮਿਲਣਾ ਬਈ, ਮੈਂ ਮਸਲਨ ਬਹੁਤ ਰਸ਼ ਹੋਵੇ ਨਾ ਸ਼ਾਦੀਆਂ ਨਾਲ, ਅਤੇ ਮੈਂ ਇੰਝ ਕਰੇ ਨਾ ਬਈ ਆਪਣਾ ਬਹੁਤ ਰਸ਼ ਹੋਵੇ ਜੇ, ਅਤੇ ਮੈਂ ਬਹੁਤ ਜਿਹੜੇ ਕਲੋਜ਼ ਬੰਦੇ ਨਾ ਉਹਨੂੰ ਮੈਂ ਤੰਗ ਕਰ ਗਈ ਨਾ ਬਈ ਯਾਰ ਜ਼ੇਬੀ ਜੀ ਕੁਝ ਜਾਣਨਾ ਯਾਰ ਸਿੱਧ ਕੋ ਫੰਕਸ਼ਨ ਕਾਰੀਗਰ, ਪੈਸਿਆਂ ਨੇ ਵੀ ਟੈਨਸ਼ਨ ਨਾ ਗਿਆ ਆਉਣਾ ਹੀ ਆਉਣਾ, ਉਹ ਮੈਂ ਇਸ 'ਤੇ ਪ੍ਰੋਬਲਮ ਬਣਵਾ ਨਹੀਂ ਬਸ ਜਿਹੜੇ ਮੈਂ ਆਪਣਾ ਮਸਲਨ ਬਿਆਨਾ ਮੈਂ ਆਇਆ ਵਾ ਉਹਨਾਂ ਜਿੱਥੋਂ ਆਇਆ ਫੈਸਲਾਬਾਦ ਤੋਂ ਆ ਗਿਆ ਲਾਹੌਰ ਤੋਂ ਆ ਗਿਆ, ਉਹਨਾਂ ਲੋਕਾਂ ਅੱਗੇ ਰਿਕੁਐਸਟ ਕਰਨੀ ਬਈ ਯਾਰ ਮੈਨੇ ਕਲੋਜ਼ ਬਾਈ ਹਨ ਇਹਨਾਂ ਨੂੰ ਬਹੁਤ ਮਜਬੂਰ ਪੇ ਕਰੇ ਨੇ ਅਤੇ ਤੁਸੀਂ ਪੈਸੇ ਵਾਪਸ ਕਰ ਦੇਣੇ, ਉਹ ਤਾਂ ਕੋਈ ਅਗਲਾ ਬੰਦਾ ਕਦੀ ਸਿੱਡੀ ਸੁਣੇ ਤੂੰ ਤਾਂ ਅੱਛੀ ਗੱਲ ਹੈ ਨਾ ਸੁਣੇ ਤਾਂ ਬਾਅਦ ਤੁਸੀਂ ਇਹ ਕੋਈ ਦੱਸੀ ਨਾ ਆਉਣਾ ਜੀ ਬਸ ਤੂੰ ਜਿਹੜੇ ਬਹੁਤ ਕਲੋਜ਼ ਵੀ ਉਹਨਾਂ ਵੀ ਪਿੱਛੇ ਛੋੜ ਦੇਵੀ ਨਾ ਬਈ ਜਿਹਨਾਂ ਨੇ ਪਹਿਲੇ ਇੱਕ ਬੁਕਿੰਗ ਹੋਈ ਵੀ ਜ਼ਬਾਨ ਹੋਈ ਵੀ ਆਲਰੇਡੀ ਉਹਨਾਂ ਅਸਲ ਨਾਲ ਪਹਿਲੇ ਪੁੱਛਾਂ ਮਾਸ਼ਾਅੱਲਾ ਜੀ ਉਹ ਤਾਂ ਹੋਵੇ ਨਹੀਂ। ਜ਼ੇਬੀ ਬਾਈ ਜਿਹੜਾ ਤੁਸੀਂ ਹੁਣ ਨਵਾਂ ਕੰਮ ਸ਼ੁਰੂ ਕੀਤਾ ਇੱਕ ਕਿਸਮ ਦਾ ਟ੍ਰੇਂਡ ਸ਼ੁਰੂ ਕੀਤਾ ਨੇ ਇਹ ਜਿਹੜਾ ਢੋਲ ਨਾਲ ਟੱਪੇ ਔਰ ਇਹ ਮਿਊਜ਼ੀਕਲ ਪ੍ਰੋਗਰਾਮ, ਇਹ ਮਿਊਜ਼ੀਕਲ ਪ੍ਰੋਗਰਾਮ ਜਿਹੜੇ ਤੁਸੀਂ ਗਾਣੇ ਸਿੰਗ ਕਰਦੇ ਹੋ ਇਹ ਤੁਹਾਡੇ ਆਪਣੇ ਲਿਖੇ ਨੇ ਜਾਂ ਮੁਖਤਲਿਫ ਰਾਈਟਰ ਵਗੈਰਾ ਦੇ ਮੁਖਤਲਿਫ ਗਾਇਕ ਵਗੈਰਾ ਦੇ? ਇਹ ਮੁਖਤਲਿਫ ਹੋਣੇ ਨਸ ਜਿਹੜਾ ਜਿਹੜਾ ਅੱਛਾ ਮਸਲਾ ਅੱਜ ਕੱਲ੍ਹ ਹੁਣ ਗਾਣਾ ਨਵਾਂ ਚੱਲ ਗਿਆ ਲੰਮੀਆਂ ਰਾਵਾਂ ਸ਼ਾਮੀਆਂ ਵਾਲੀ ਜਾਉਣਾ ਹੈ ਉਹ ਅਸਾਂ ਵੀ ਜ਼ਹਿਰੀ ਗੱਲ ਆਵਾਮ ਖਲੋਤੇ ਵੀ ਆ ਤਾਂ ਸਭੀ ਗਾ ਦੇਣਾ ਠੀਕ ਯਾਦ ਕਰਕੇ ਬਸ ਕੁਝ ਆਪਣੇ ਵੀ ਆਵਾਂ ਜਿਹੜੇ ਅਸਾਂ ਯਾਦ ਹਨ ਸਾਰੇ ਭਾਈ ਅੱਛੇ ਨੇ ਸੋ ਪਤਾ ਜਿਸਨੇ ਗਾਣੇ ਪਾਪੂਲਰ ਹੋਣੇ ਪੈਣ ਬਸ ਸਿੱਧੇ ਤਾਂ ਇਹੀ ਹੋਣਾ ਵੀ ਅਸੀਂ ਨਾਮੀ ਗਰਾਮੀ ਬੰਦੇ ਹਾਂ ਅਸਾਂ ਲੋਕ ਪੁੱਛਣੇ ਯਾਰ ਇਹ ਗਾਣਾ ਹੀ ਆ ਸੁਣਾ ਦਾ ਢੋਲਦੇ ਆ ਜਿਹੜਾ ਕੋਈ ਨਵੇਂ ਅੱਜ ਕੱਲ੍ਹ ਸੁਣਨ ਇੰਡੀਆ ਹੋ ਗਿਆ ਠੀਕ ਹੈ ਜੀ ਅੱਜ ਕੱਲ੍ਹ ਜਿਹੜੇ ਚੱਲੇ ਪੈਣ ਟ੍ਰੈਂਡ ਲੋਕ ਸੁਣਨ ਯਾਰ ਅਸਾਂ ਇਹੀ ਵਾਲਾ ਸੁਣਾ ਦਿਓ ਠੀਕ ਹੈ ਪਿੱਛੇ ਹੁਣ ਮੈਂ ਡੋਲੇ 'ਤੇ ਗਾਣਾ ਇੰਡੀਆ ਨਾ ਗਾ ਵੇ ਤੂੰ ਲੌਂਗ ਵੇ ਮੈਂ ਲਾਚੀ ਉਹ ਗਾਣਾ ਬੜਾ ਮਸ਼ਹੂਰ ਹੋਇਆ ਜਿੱਥੇ ਮੈਂ ਜੀ ਬਾਈ ਜਾਨ ਜੀ ਸੁਣਾਓ ਜੀ ਬਸ ਅਸਾਂ ਯਾਦ ਹੋਵੇ ਤੂੰ ਬਿਹਤਰ ਆਉਣਾ ਵੀ ਚਲੋ ਜੀ ਗਾਣਾ ਸੁਣ ਸੁਣਾ ਫਰਮਾਇਸ਼ਾਂ ਤੁਹਾਡੇ ਕੋਲ ਕਾਫੀ ਜ਼ਿਆਦਾ ਫਰਮਾਇਸ਼ਾਂ ਬਿਲਕੁਲ ਫਰਮਾਇਸ਼ੀ ਸੌਂਗ ਇਸ ਵਾਂਗ ਕੋਈ ਕਦੀ ਪ੍ਰੋਬਲਮ ਹੋਈ ਹੋਵੇ? ਨਹੀਂ ਅੱਲਾ ਮਾਫ ਕਰੇ ਜੀ ਤੱਕ ਤਾਂ ਕੋਈ ਨਹੀਂ ਹੋਈ ਅਸੀਂ ਆਪਣੇ ਕੰਮ ਵਿੱਚ ਤਾਂ ਬੜੇ ਮੁਖਲਿਸ ਹਾਂ ਠੀਕ ਹੈ ਰੱਬ ਦੀ ਜ਼ਾਤ ਬੜਾ ਕਰਮ ਵੀ ਕਰੀ ਨਹੀਂ ਸਿੱਟਦੇ ਇਸ ਕੰਮੋਂ ਤਮਾਮ ਤੰਗ ਸ਼ੰਗ ਕਰਦੀ ਹੋਵੇ ਜਾਂ ਸਪੈਸ਼ਲ ਬਾਈ ਜਿੱਥੋਂ ਜਾਂ ਤੂੰ ਕਦੇ ਤੰਗ ਵੀ ਹੋਵੇ ਨਾ ਬੰਦਾ ਜ਼ਹਿਰੀ ਗੱਲ ਸੈਲਿਬ੍ਰਿਟੀ ਹੋ ਤੁਸੀਂ ਸਿੱਧਾ ਸਿਸਟਮ ਇਹ ਵੀ ਨਾ ਬਾਈ ਢੋਲ ਲਾਇਆ ਕਿਹੋ ਜਿਹਾ ਸਿਸਟਮ ਹੈ ਨਾ ਮੈਂ ਲੋਕਾਂ ਪਤਾ ਯਾਰ ਢੋਲ ਲਾਇਆ ਵਾ ਬਹਿ ਕੇ ਸੁਣਨਾ ਕਿਉਂਕਿ ਅਸਾਂ ਦੱਸਣਾ ਮੈਂ ਹੁਣ ਅਕਸਰ ਪ੍ਰੋਗਰਾਮਾਂ 'ਤੇ ਗਿਆ ਹੋਵੇ ਨਹੀਂ ਵਿੱਚ ਵਿੱਚ ਕੋਈ ਬੰਦੇ ਜੀ ਵੀ ਸਾਨੂੰ ਆਵੇ ਨੇ ਜਿਹਨਾਂ ਨਾਲ ਨਹੀਂ ਮਸਲਨ ਸਿਲਸਿਲਾ ਬਣਨਾ ਲੇਕਿਨ ਅੱਲਾ ਨਾ ਕਰਮ ਹੈ ਸ਼ੁਕਰ ਹੈ ਬਿਆਜ ਥੋੜ੍ਹੀ ਸਿੱਧਣਾ ਇਹ ਜਿਹਾ ਸਿਸਟਮ ਬਣਾ ਨਹੀਂ ਅਸੀਂ ਜਿੱਥੇ ਬਹਿੰਦੇ ਹਾਂ ਰੱਬ ਦੀ ਜ਼ਾਤ ਇੱਜ਼ਤ ਦਿੱਤੀ ਮਕਾਮ ਦੇ ਦੁਆ ਕਾ ਨਾ ਵੀ ਤੁਹਾਡਾ ਹੀ ਹੈ ਅਤੇ ਲੋਕ ਕੋਪਰੇਟ ਵੀ ਕਰ ਬੜਾ ਬੜਾ
ਬੜਾ ਮਸ਼ਹੂਰ ਆ, ਲੋਕ ਬੜਾ ਪਸੰਦ ਕੀਤਾ ਬਜ਼ਾਰੀ ਟੱਪਾ ਸੁਣੋ। ਹੋ ਗੱਲ ਕਰਾਂ ਤੇ ਗੱਲ ਮੇਰੀ ਉਹ ਸੁਣਦਾ ਨਹੀਂ, ਗੱਲ ਕਰਾਂ ਤੇ ਗੱਲ ਮੇਰੀ ਉਹ ਸੁਣਦਾ ਨਹੀਂ। ਓ ਤੇਰੇ ਨਾਲ ਪਿਆਰ ਪੁਰਾਣਾ ਏ ਕੋਈ ਹੁੰਦਾ ਨਹੀਂ, ਯਾਰਾ ਹੋ ਤੇਰੇ ਨਾਲ ਪਿਆਰ ਪੁਰਾਣਾ ਏ ਕੋਈ ਹੁੰਦਾ ਨਹੀਂ। ਉਹ ਲੱਗੀ ਬਾਜ਼ਾਰੋਂ ਲੈ ਲੈ ਕਿਲੋ ਪਕੌੜੇ ਨੇ, ਉਹ ਲੱਗੀ ਬਾਜ਼ਾਰੋਂ ਲੈ ਲੈ ਕਿਲੋ ਪਕੌੜੇ ਨੇ। ਪਹਿਲੇ ਬੰਦੇ ਮਿੱਠੇ ਲੱਗਦੇ ਵੱਤ ਲੱਗਦੇ ਘੋੜੇ ਨੇ, ਓ ਪਹਿਲੇ ਬੰਦੇ ਮਿੱਠੇ ਲੱਗਦੇ ਵੱਤ ਲੱਗਦੇ ਘੋੜੇ ਨੇ। ਵੇ ਯਾਰਾ ਹੋ ਓ ਤੇਰੇ ਨਾਲ ਪਿਆਰ ਪੁਰਾਣਾ ਏ ਕੋਈ ਹੁੰਦਾ ਨਹੀਂ। ਭਾਈ ਜਾਨ ਗੱਲ ਸੁਣ ਕੇ, ਜ਼ਿਲ੍ਹਾ ਚੱਕਵਾਲੇ ਉੱਤੋਂ ਜੇਲਾਂ ਦੇ ਕਾਂ ਲੱਗਦੇ, ਜ਼ਿਲ੍ਹਾ ਚੱਕਵਾਲੇ ਉੱਤੋਂ ਜੇਲਾਂ ਦੇ ਕਾਂ ਲੱਗਦੇ। ਬਣਨ ਮੁਸੀਬਤਾਂ ਪੱਤ ਸੱਜਣਾ ਦੇ ਤਾਂ ਲੱਗਦੇ, ਓ ਬਣਨ ਮੁਸੀਬਤਾਂ ਪੱਤ ਸੱਜਣਾ ਦੇ ਤਾਂ ਲੱਗਦੇ। ਵੇ ਯਾਰਾ ਹੋ ਪਿਆਰ ਪੁਰਾਣਾ ਏ ਕੋਈ ਹੁੰਦਾ ਨਹੀਂ। ਲੰਮਾ ਸਫੇਦਾ ਨਾਲ ਸਫੇਦੇ ਛਾਵਾਂ ਯਾ, ਲੰਮਾ ਸਫੇਦਾ ਨਾਲ ਸਫੇਦੇ ਛਾਵਾਂ ਯਾ। ਤੁਸਾਂ ਸੱਟ ਕੱਤਿਆ ਲੋਕ ਮਰੇਂਦਾ ਤਾਵਾਂ ਯਾ, ਤੁਸਾਂ ਸੱਟ ਕੱਤਿਆ ਲੋਕ ਸ਼ਿਕਾਰ ਹਨ, ਠੀਕ ਹੈ ਜੀ, ਤੇ ਕੋਰੋਨਾ ਦੀ ਵਬਾ ਜਿਹੜੀ ਫੈਲੀ ਵੀ ਖਤਮ ਹੋਵੇ, ਅਸੀਂ ਤੇ ਦੁਆ ਹੀ ਆਪਾਂ ਕਰੇ ਨੇ, ਠੀਕ ਹੈ। ਬਾਕੀ ਜੀ ਹੁਣ ਅਸੀਂ ਅੱਗੇ ਲੋਕਾਂ ਨੇ ਸ਼ਾਦੀਆਂ ਤੇ ਬਹਿੰਦੇ ਹੋ ਤੇ ਇੰਟਰਟੇਨਮੈਂਟ ਕਰੇ ਨੇ, ਕਰੇ ਨੇ ਰਵਾਂ ਸਿੱਧੇ ਬਰਾ ਵੀ ਸਿੱਧੇ ਨਾਲ ਇਨਸ਼ਾਅੱਲਾ ਇੰਜੇ ਹੁਣ ਇੰਟਰਟੇਨਮੈਂਟ ਕਰੇ ਨੇ ਰਵਾਂ ਤੇ ਮਿਹਰਬਾਨੀ ਦਿੱਲੀ ਤੋਂ ਆ ਸਿੱਧੀ ਖਸੂਸੀ ਪੈਗਾਮ ਜਿਹੜਾ ਨਜ਼ਰੀ ਨੇ ਦੇਣਾ ਚਾਹੁੰਦਾ। ਬਸ ਪੈਗਾਮ ਹੀ ਹੈ ਕੁਝ ਬਈ, ਆਪਣਾ ਖਿਆਲ ਰੱਖਣ, ਕਰੋਨਾ ਤੋਂ ਬਚਣ, ਠੀਕ ਹੈ ਜੀ, ਜਿਤਨੀ ਵਬਾ ਗੰਦਗੀ ਵਾਲੀ ਫੈਲੀ ਵੀ ਇਸ ਤੋਂ ਬਚੋ, ਘਰ ਬਵੋ ਆਪਣਾ, ਜ਼ਿਆਦਾਤਰ ਟਾਈਮ ਦਿਓ ਤੇ ਇਨਸ਼ਾਅੱਲਾ। ਬਸ ਇਹ ਸਾਡਾ ਪੈਗਾਮ ਹੈ। ਮਾਸ਼ਾਅੱਲਾ ਜ਼ੇਬੀ ਬਾਈ, ਬੜਾ ਇੰਜੋਏ ਕੀਤਾ ਤੁਹਾਡੇ ਕੋਲ ਆਇਆ, ਤੁਸੀਂ ਬੜਾ ਸ਼ਰਫ ਬਖਸ਼ਿਆ ਸਾਨੂੰ, ਖਿਦਮਤ ਮੌਕਾ ਦਿੱਤਾ ਨੇ, ਨਾਲੇ ਬੜਾ ਤੁਸੀਂ ਤਾਵਨ ਕੀਤਾ, ਤੇ ਇਨਸ਼ਾਅੱਲਾ ਫਿਰ ਤੁਹਾਡੇ ਕੋਲ ਹਾਜ਼ਰ ਹੋਸਾਂ। ਇਹ ਤੁਸੀਂ ਪੈਗਾਮਾਂ ਦਾ ਵੱਡਾ ਪੰਨ ਜੀ, ਚਕਵਾਲ ਵੀ ਸਾਡੇ ਨਾਲ ਹੀ ਹੈ, ਸਾਡਾ ਇਲਾਕਾ ਬਣਨਾ, ਜ਼ਿਲ੍ਹਾ ਬਣਨਾ, ਤੁਸੀਂ ਬਿਰਾਵਾਂ ਨਾ ਬੜਾ ਸ਼ੁਕਰ ਗੁਜ਼ਾਰ ਹਾਂ ਮੈਂ ਆਪ, ਤੁਸੀਂ ਸਾਨੂੰ ਇਤਨੀ ਕੀਮਤੀ ਟਾਈਮ ਥੋੜ੍ਹਾ ਜਿਹਾ ਟਾਈਮ ਦਿੱਤਾ ਅਤੇ ਬੜੀ ਮਿਹਰਬਾਨੀ। ਇਨਸ਼ਾਅੱਲਾ ਜ਼ੇਬੀ ਬਾਈ ਤੁਹਾਡੇ ਕੋਲ ਫਿਰ ਹੋਸਾਂ, ਅਸੀਂ ਆਪਣੇ 84 ਖਬਰ ਦੇ ਚੈਨਲ ਦੀ ਤਰਫੋਂ ਇਨਸ਼ਾਅੱਲਾ ਤੁਹਾਡਾ ਇਨਸ਼ਾਅੱਲਾ ਮਜ਼ੀਦ ਦੁਬਾਰਾ ਨੈਕਸਟ ਇੰਟਰਵਿਊ ਵੀ ਕਰਸਾਂ, ਔਰ ਇਨਸ਼ਾਅੱਲਾ ਮਜ਼ੀਦ ਤੁਹਾਡੇ ਜਿਹੜੇ ਅੱਛੇ ਅੱਛੇ ਟੱਪੇ ਔਰ ਅੱਛੇ, ਅੱਜ ਤਾਂ ਮਾਸ਼ਾਅੱਲਾ ਤੁਸੀਂ ਇੱਕ ਹੋਰ ਜੇ ਮਾਹੌਲ 'ਚ ਬਾਈ, ਅੱਗੇ ਲੋਕਾਂ ਵੇਖਿਆ ਦੇਵੀ ਬਾਈ ਇੱਕ ਦੇਸੀ ਮਾਹੌਲ 'ਚ ਆਉਂਦੇ, ਤਾਂ ਅੱਜ ਤਾਂ ਥੋੜ੍ਹੇ ਪੱਪੂ ਮਾਹੌਲ 'ਚ ਜਨਾਬ ਦੇਵੀ ਬਾਈ ਨਜ਼ਰੀ ਦੀ ਜੀ। ਇਨਸ਼ਾਅੱਲਾ ਇਨਸ਼ਾਅੱਲਾ ਤਾਬੇਦਾਰ, ਠੀਕ ਹੈ ਸਰ ਦੇਵੀ ਬਾਈ, ਬੜਾ ਸ਼ੁਕਰੀਆ, ਮਿਹਰਬਾਨੀ, ਮੈਂ ਧੰਨਵਾਦ ਅੱਲਾ।